Well, I think that's a good issue. Thank you.
ਤੁਸੀਂ ਆ ਕੇ ਉਹ ਮਾਂ ਭੈਣ ਹੋ ਜਾਂਗੇ ਜੀ। ਨਹੀਂ ਨਹੀਂ ਚਾਚੀ ਮੇਰੀ ਕਿਤੇ ਖੜ ਵੀ ਜੇ ਵਾਲਾ ਲੈ ਜਾ ਫੜ ਲੈ ਇੱਕ ਲੈ ਲਾ ਇੱਕ ਜਣਾ ਇੱਕ ਜਣਾ ਇੱਕ ਜਣਾ ਇੱਕ ਜਣਾ ਇੱਕ ਸ਼ਮਤ
इंटरनेशनल जी है एक रजिस्टर्ड कनेडियन चैरिटी हैगी है। असी अज तक 43,000 आई ऑपरेशन करा चुके हैं इंडिया के सिंस 89 200 रोटरी क्लब से पार्टिसपेट किया है। तो अज का कैंप जोड़ा है ये साढ़े वालों गुरमेल सिंह धालीवाल ने स्पॉन्सर किया है। ये साढ़े रिचार्ज है इन्होंने जोड़े आई ऑपरेशन है इन्होंने आ कर रहे 1,16,000 का चैक असी कैनेडा टोटल अच्छा ये डॉक्टर सेठी जो असी सर्टिफिकेट कैनेडा वालों पेश कर रहे हैं। दूसरा सर्टिफिकेट है सारा अपना मेरा जी नो ये साढ़े कोआर्डीनेटर है सारे प्रोजेक्ट के। थैंक यू। तो असी इतने एक हस्पताल बना रहे हैं जिद अखा असं चाहते हैं कि कैनेडा के कंपैटिबिलिटी के हस्पताल असी उन्होंने रोशनी देिए। तो साढ़े नाल माननीय सरदार प्रकाश सिंह बादल है ने असी चाहते हैं कि सानू ये सपोर्ट करेंगे। असी हमेशा ले इस पंजाब का अते दूसरे पार्ट इंडिया के जरा हेल्प कर सकिए। इन्ना कहते हुए मैं ज़्यादा टाइम नहीं लगा क्योंकि टाइम बहुत कीमती है तो अभी चाहते दो शब्द तुम साढ़े लिए प्लीज कुछ कह दें। आज का दिन मेरे वास्ते इस करके महान नहीं क्योंकि मेरा जन्मदिन है। असली नहीं पूछो तो मैनू नहीं पता कि मेरा जन्मदिन अज है कि लोगों ने डेट फिक्स कर ली। साड़ी रैली होनी सी उन्होंने नाड़े भी ना जोड़ लिया। इन्नी मेरी जिंदगी हुई है मैं कदे फॉर्मल तौर पर जिस तरह अज मनाया ना कदे केक कटे ना कदे हैप्पी बर्थडे पहली बार किसी मैंने सिखाया मैं तो भी नहीं पता सी केक कटना किवें है। इस करके मैं जो तुसी प्यार ते सत्कार विखाया मैं उहदा बड़ा धन्नवादी। नाल सब तो वड्डी गल है कि एक बहुत ही फुल दा काम जिहड़ा है वो कर रहे हो। ते साडे डॉक्टर साहब नूं वधाई दिंदा सरदार साहब इतनी दूरों आए न गिल साहब धालीवाल साहब जिन्हें सारा स्पॉन्सर कर रहे हैं मैं बहुत बहुत धन्यवाद करना। ये भी है कि एन आर आई वालों जो इस इलाके कद कोई रिकर पहली दवाई हो ना इतों का कोई एन आर आई भी घट तो जो है कित कोई इंट्रस्ट नहीं लिया। धालीवाल साहब का अभी बहुत धन्यवाद कर रहे हैं कि इतनी वही गल देख के इन्होंने इस इलाके लोग नीडी लोग जोड़े अखा की तकलीफ से उन्होंने ये फायदा पहुंचा। मैं फिर सारा आई आई साइट इंटरनेशनल
ਤੇ ਡਾਕਟਰ ਸਾਹਿਬ ਦਾ ਧਾਲੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜੀ ਟੀਮ ਆਈ ਹੈਗੀ ਆ ਉਹਦੇ ਦਰਸ਼ਨ ਤੁਹਾਨੂੰ ਕਰਾਉਣ ਚਾਹੁੰਦੇ ਹੈਗੇ ਸਰਦਾਰ ਨਾਜਰ ਸਿੰਘ ਵਿਰਾਈ ਇਹਨਾਂ ਦੇ ਮਿਸਿਸ ਵੀ ਇੱਥੇ ਆਏ ਨੇ ਅਤੇ ਆਪਣਾ ਗੁਰਮੁਖ ਸਿੰਘ ਹੋਰੀ ਸਰਪੰਚ ਹੈਗੇ ਆ ਚੱਬਾ ਦੇ ਇਹਨਾਂ ਦੀ ਮਿਹਰਬਾਨੀ ਨਾਲ ਸਾਨੂੰ ਜਿਹੜੀ ਉਹ ਜਗ੍ਹਾ ਹੈ ਹਸਪਤਾਲ ਮਿਲੀ ਹੈਗੀ ਆ ਸਾਡੇ ਨਾਲ ਸਾਡੇ ਹਰਪਾਲ ਸਿੰਘ ਦਿੱਲੀ ਤੋਂ ਆਏ ਨੇ ਸਾਡੇ ਰਿਲੇਟਿਵ ਇੱਧਰ ਆ ਜਾਓ ਅੱਗੇ ਆ ਜਾਓ ਰਮਨਜੀਤ ਸਿੰਘ ਹੈਗੇ ਆ ਮੇਰੇ ਛੋਟੇ ਬ੍ਰਦਰ ਇਹ ਵੀ ਸਾਡੇ ਨਾਲ ਪਾਰਟੀਸਪੇਟ ਕਰ ਰਹੇ ਅੰਮ੍ਰਿਤਸਰੋਂ ਆਏ ਹਮੇਸ਼ਾ ਸਾਡੇ ਨਾਲ ਸਾਥ ਦਿਓਗੇ ਅਤੇ ਇਸ ਹਸਪਤਾਲ ਨੂੰ ਬਣਾਉਣ ਦੇ ਵਿੱਚ ਨਿਰਮਾਣ ਦੇ ਵਿੱਚ He told me to do it on this place. I hope for my place. I am very thankful for him. So he is the main guy. Because of him, it was chosen this place. So I give a big hand. Yeah. ਇੱਕ 10 ਤਰੀਕ ਨੂੰ ਹੈਗਾ ਛੱਬੇ ਪਿੰਡ ਦੇ ਵਿੱਚ ਜਿੱਥੇ ਬਿਲਡਿੰਗ ਸਾਨੂੰ ਮਿਲੀ ਹੈਗੀ ਇੱਕ ਫਤਿਹਾਬਾਦ ਦੇ ਵਿੱਚ ਹੈਗਾ 17 ਤਰੀਕ ਨੂੰ ਅਤੇ ਅਸੀਂ ਚਾਹੁੰਦੇ ਹੈਗੇ ਕਿ ਇੱਦਾਂ ਕਰਕੇ ਅਸੀਂ ਜਗ੍ਹਾ ਜਗ੍ਹਾ ਲਾਉਂਦੇ ਰਹੀਏ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਮਾਨੀ 2-3 ਨੰਬਰ ਖਰਾਬ ਮੈਡਮ ਥੋੜ੍ਹਾ ਪਿੱਛੇ ਆਉਣਾ ਸਰ 1 ਮਿੰਟ ਬੈਕ ਸਾਈਡ ਆਓ ਥੋੜ੍ਹਾ ਜੀ ਹਾਂਜੀ ਸਰ ਹਾਂਜੀ ਸਾਈਡ ਸਾਈਡ
doing this, I can inform that Kitar Baha, we are pleased to inform you that our honorable Akash Singh Badal Jag Singh, Mr. Punjab, was with us, and we are doing this camp in this area after a long, long time. And Canadian Eyesight International, formerly Project Eyesight India, which has done completed 43,000 eye operations in various parts of India, including Punjab, Rajasthan, Maharashtra, Haryana, Gujarat, and Maharashtra. And over 100,000 people have been treated for avoidable blindness. And we are really pleased to see that this is a very successful program. And we are actually building a hospital in Amritsar, in village Chapa, about 25 kilometers from Amritsar, and 24,000 square feet building has been given to us on a 99-year lease. And we have to fabricate this building and bring it to the standard, and would like to set up a class of the art eye hospital compatible with Canada. So we'd like to make sure that the support from our Indo-Canadian community is with us, and we are getting full support, full cooperation from various organizations, temples, and other places. We have three camps organized here. One is at Kitar Baha on December 8th. One is on 10th at Village Chapa. And the third one is at Fatehabad, which is about 35 kilometers from Delhi. Oh, sorry, from Amritsar. So actually, this is a very exciting project, and it's a wonderful project, and we need the support from the community. Thank you very much. And he is the sponsor of this project, and he'd like to say a few words. So see, that's what I can experience at Canadian Eyesight. I joined Canadian Eyesight because of Mr. Jabbar. We were neighbors together, so he insisted me to come and join with him. So I did. I'm very happy to join him because I am one day. So when I came last year to India, and I thought I should put a camp somewhere in Punjab, then my friend Mr. Vinupal insisted me to do it here in Kitar Baha because he can provide a good place for us. So I did. I'm very happy this program was a success. I hope Mr. Jubra is doing another two or three more. I hope they will be like this. And I appreciate Mr. Jubra came from Canada to see this island. What do you think about the hospital we are going to put up in Amritsar? I think Mr. Jubra is doing very good job. That hospital will be one of the best hospitals with best machines, with best doctors. When it is operated, we will all come from Canada, I hope, and for the opening ceremony to open that hospital. So I wish Mr. Jubra all his success. And, ਜੋ ਕੁਛ ਕੀਤੀ ਹੈਗੀ ਆ ਆਪਣਾ ਕੀਤੀ ਹੈਗੀ ਆ ਲੋਕਾਂ ਦਾ ਕੀ ਪਿਛਲੇ ਕੋਈ ਡੇਢ ਕੁ ਸਾਲ ਦੇ ਵਿੱਚ ਸਭ ਤੋਂ ਪਹਿਲਾਂ ਚੱਬੇ ਦੇ ਵਿੱਚ ਕੈਂਪ ਲੱਗਾ ਸੀਗਾ ਉਸ ਤੋਂ ਬਾਅਦ ਐਵਰੀ ਤਿੰਨਾਂ ਮਹੀਨਿਆਂ ਬਾਅਦ ਚੱਬੇ ਵਿੱਚ ਕੈਂਪ ਲਾਇਆ ਜਾਂਦਾ ਜਿੰਨਾ ਲੋਕਾਂ ਦੀਆਂ ਅੱਖਾਂ ਠੀਕ ਹੋ ਗਈਆਂ ਨੇ ਉਹ ਬਹੁਤ ਜ਼ਿਆਦਾ ਖੁਸ਼ ਨੇ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਅਤੇ ਅੱਗੇ ਵਾਸਤੇ ਵੀ ਜਿਹੜੇ ਕੈਂਪ ਲੱਗ ਰਹੇ ਆ ਉਹਨਾਂ ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਸ਼ਾਮਿਲ ਹੋ ਰਹੇ ਆ ਅਤੇ ਆਪਣਾ ਅੱਖਾਂ ਜਿਹੜੀਆਂ ਨੇ ਉਹ ਠੀਕ ਕਰਵਾ ਰਹੇ ਕਈਆਂ ਨੂੰ ਤਾਂ ਬਿਲਕੁਲ ਜੋੜਾ ਨਹੀਂ ਸੀਗਾ ਉਹਨਾਂ ਦੀਆਂ ਅੱਖਾਂ ਠੀਕ ਹੋ ਗਈਆਂ ਨੇ ਅਤੇ ਉਹ ਬਹੁਤ ਬਹੁਤ ਸ਼ੁਕਰੀਆ ਕਰਦੇ ਆ ਕਿ ਕੈਨੇਡੀਅਨ ਆਈਸਾਈਟ ਜਿਹੜਾ ਇੱਥੇ ਲੋਕਾਂ ਦਾ ਭਲਾ ਕਰ ਰਹੀ ਆ ਉਹਦੇ ਵਿੱਚ ਮਤਲਬ ਆਪਣਾ ਗੁਰੂ ਸਿੰਘ ਚੁੱਬਕ ਸਾਹਿਬ ਦਾ ਬਹੁਤ ਬਹੁਤ ਵਿੱਚ ਧੰਨਵਾਦ ਆ ਔਰ ਅੱਜ ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਡੋਨੇਸ਼ਨ ਦਿੱਤੀ ਹੈਗੀ ਆ ਉਹਦੇ ਵਿੱਚ ਤੁਹਾਨੂੰ ਕਿੱਥੋਂ ਗਿਆ ਹੋਇਆ ਕਿੱਦਾਂ ਬਣਾਉਣ ਸਭ ਤੋਂ ਪਹਿਲਾਂ ਜਦੋਂ ਮੈਂ ਕਨੇਡਾ ਦੇ ਵਿੱਚ ਪੰਜਾਬ ਰੇਡੀਓ ਸੁਣਿਆ ਅਮਰ ਸਾਹਿਬ ਜਿਹੜਾ ਉੱਥੇ ਟਾਕ ਸ਼ੋਅ ਕਰ ਰਿਹਾ ਸਾਹਿਬ ਉਹ ਮੈਂ ਸੁਣ ਕੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਉੱਤੇ ਗੱਲ ਕੀਤੀ ਮੈਂ ਕਿਹਾ ਵੀ ਇੱਕ ਮੇਰੇ ਪਿੰਡ ਵੀ ਕੈਂਪ ਲਾਇਆ ਜਾਵੇ ਇਹਨਾਂ ਨੇ ਕਿਹਾ ਵੀ ਸਾਨੂੰ ਦੋ ਚਾਰ ਕਮਰੇ ਚਾਹੀਦੇ ਆ ਮੈਂ ਕਿਹਾ ਅਸੀਂ ਦੋ ਚਾਰ ਕਮਰੇ ਕਹਿੰਦੇ ਸਾਡੇ ਕੋਲ 16 ਕਮਰੇ ਹੈਗੇ ਆ ਉਸ ਤੋਂ ਬਾਅਦ ਮੈਂ ਸਾਡੀ ਗੱਲਬਾਤ ਸ਼ੁਰੂ ਹੋਈ ਅਤੇ ਸਾਰਾ ਸਾਡੀ ਕਿੱਦਾਂ ਹੋ ਗਿਆ ਵੀ ਅਸੀਂ ਇਹਨਾਂ ਨੂੰ ਬਿਲਡਿੰਗ ਹੀ ਕਿਹਾ ਸਾਡੇ ਕੋਲ ਲੈ ਲਓ ਇੱਥੇ ਤੁਸੀਂ ਹੋਸਪਿਟਲ ਬਣਾ ਦਿਓ ਔਰ ਇੱਥੇ ਸਾਰਾ ਮਤਲਬ ਆਪਰੇਸ਼ਨ ਵੀ ਜਿਹੜੇ ਸ਼ਹਿਰ ਜਾ ਕੇ ਕਰਦੇ ਕੀਤੇ ਆ ਉਹ ਚੱਪੇ ਪਿੰਡ ਦੇ ਵਿੱਚ ਹੋਇਆ ਕਰਨਗੇ ਕਨੇਡਾ ਦੇ ਵਿੱਚ ਇਹਨਾਂ ਨੇ ਕੈਪਟਨ ਗੁਰਦੁਆਰਾ ਸਾਹਿਬ ਵਿੱਚ ਆਇਆ ਸੀ ਸਾਨੂੰ ਉੱਥੇ ਸੱਦਿਆ ਮੈਂ ਅਤੇ ਮੇਰਾ ਡਾਇਰੈਕਟਰ ਸਾਹਿਬ ਜਿਹੜੇ ਉੱਥੇ ਗਏ ਔਰ ਉੱਥੇ ਜਾ ਕੇ ਅਸੀਂ ਮਤਲਬ ਸਾਰਾ ਦੇਖਿਆ ਮਤਲਬ ਨਾਲ ਇਹਨਾਂ ਦੇ ਮਤਲਬ ਇਹਨਾਂ ਦੀ ਕਾਫੀ ਮਦਦ ਕੀਤੀ ਔਰ ਵੇਖ ਕੇ ਸਾਡਾ ਇੰਨਾ ਮਨ ਖੁਸ਼ ਹੋਇਆ ਕਿ ਮਤਲਬ ਅੱਗੇ ਵਾਸਤੇ ਅਸੀਂ ਇਹਨਾਂ ਦੇ ਨਾਲ ਹੀ ਜੁੜ ਗਏ ਥੈਂਕ ਯੂ ਵੈਰੀ ਮੱਚ ਗੁਰਮੁਖ ਸਿੰਘ ਜੀ ਸਰਪੰਚ ਹੈਗੇ ਆ ਸਾਨੂੰ ਯੋਗਦਾਨ ਦਿੱਤਾ ਹੈਗਾ ਤੇ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ ਵੀ ਅਸੀਂ ਕੈਂਪ ਲਾ ਚੁੱਕੇ ਹਾਂ ਉਹਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੋ ਕਿ ਬੜਾ ਵੱਡਾ ਪਾਲਕਾਰ ਕਰਦੇ ਨੇ ਮੇਰੇ ਵਾਸਤੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਇਹਨਾਂ ਦੀ ਤਾਰੀਫ ਕਰ ਸਕਾਂ ਕਿਉਂਕਿ ਉਹ ਵੀ ਬਹੁਤ ਪੰਜਾਬ 'ਚੋਂ ਬਾਹਰ ਗਏ ਨੇ ਨਜ਼ਰ ਨੇ ਕਿਸੇ ਦੇ ਮਨ ਵਿੱਚ ਇਹ ਖੁਸ਼ੀ ਉਤਸ਼ਾਹ ਨਹੀਂ ਮੈਂ ਜਦੋਂ ਵੇਖਿਆ ਕੱਲ੍ਹ ਤਾਂ ਦੇਖ ਰਿਹਾ ਕਿ ਸਵੇਰੇ 3 ਵਜੇ ਦੇ ਉੱਠੇ ਨੇ ਔਰ ਰਾਤ ਉੱਥੇ ਅਸੀਂ 10 ਵਜੇ ਗਏ ਹਾਂ ਅਸੀਂ ਥੱਕ ਗਏ ਹਾਂ ਲੇਕਿਨ ਇਹਨਾਂ ਨੂੰ ਕੋਈ ਥਕਾਵਟ ਨਹੀਂ ਜਿਸ ਖੁਸ਼ੀ ਉਤਸ਼ਾਹ ਦੇ ਨਾਲ ਅਜੇ ਕੈਂਪ ਦਾ ਕੰਮ ਕਰ ਰਹੇ ਨੇ ਔਰ ਜੋ ਪਹਿਲਾਂ ਚੱਪੇ ਕੈਂਪ ਲੱਗਦੇ ਸੀ ਇਹਨਾਂ ਦਾ 5-5 ਮਿੰਟ ਬਾਅਦ ਮੈਨੂੰ ਟੈਲੀਫੋਨ ਉੱਤੇ ਸੰਪਰਕ ਮੇਰੇ ਨਾਲ ਕਰਦੇ ਸੀ ਕਿ ਕੈਂਪ ਦੇ ਵਿੱਚ ਤੁਸੀਂ ਪਬਲਿਕ ਨੂੰ ਕੋਈ ਮੁਸ਼ਕਲ ਨਾ ਆਉਂਦੇ ਹੋ ਸਭ ਠੀਕ ਠਾਕ ਚੱਲ ਰਿਹਾ ਮੈਂ ਇਹਨਾਂ ਨੂੰ ਕਹਿਣਾ ਕਿ ਮੈਂ ਹੁਣ ਤੁਹਾਨੂੰ ਇੱਥੋਂ ਦੱਸ ਨਹੀਂ ਸਕਦਾ ਲੇਕਿਨ ਮੈਂ ਤੁਹਾਨੂੰ ਫੋਨ 'ਤੇ ਦੱਸ ਰਿਹਾ ਕਿਸੇ ਕਿਸਮ ਦੀ ਕੋਈ ਕੰਪਲੇਂਟ ਨਹੀਂ ਆਈ ਕਿ ਤੁਸੀਂ ਆਪਣੇ ਸਟਾਫ ਨੂੰ ਬਹਿਰਾ ਸਾਹਿਬ ਜਦੋਂ ਜਾਣਗੇ ਉੱਥੇ ਇਹਨਾਂ ਨੂੰ ਪੁੱਛ ਲਓ ਲੇਕਿਨ ਬੜੇ ਪ੍ਰਭਾਵ ਤੋਂ ਖੁਸ਼ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਨੇ ਅਤੇ ਮੈਂ ਕੋਈ ਜ਼ਿਆਦਾ ਲੈਕਚਰ ਨਹੀਂ ਕਰਨਾ ਇਹੀ ਦੁਆ ਕਰਾਂਗਾ ਪਰਮਾਤਮਾ ਦੇ ਪਰਮਾਤਮਾ ਨਾਲ ਵੀ ਗੱਤੀ ਉਮਰ ਕਰੇ ਅਤੇ ਇਸੇ ਤਰ੍ਹਾਂ ਇਹ ਲੋਕ ਭਲਾਈ ਦੇ ਕੰਮ ਕਰਦੇ ਭਗਤ ਦੀ ਸੇਵਾ ਕਰਦੇ ਨੇ ਔਰ ਵਿਚਰਦੇ ਨੇ ਪੰਜਾਬ ਔਰ ਲੋਕਾਂ ਦੀ ਦੁਨੀਆਂ ਦੀ ਰੋਗੀਆਂ ਦੀ ਸੇਵਾ ਇੱਕ ਨਵੀਂ ਰੋਸ਼ਨੀ ਦੇ ਕੇ ਸਾਡੇ ਦੇਸ਼ ਦੇ ਵਿੱਚ ਨਵਾਂ ਚਾਨਣ ਲਿਆ ਦੇਣਾ ਮੇਰੀ ਇਹੀ ਇੱਛਾ ਹੈ ਔਰ ਇਹਨਾਂ ਦੇ ਕਰਕੇ ਅਸੀਂ ਸਾਨੂੰ ਇਹ ਨਾਲ ਦੇ ਦਿੰਦੇ ਨੇ ਸਾਨੂੰ ਬੜੀ ਖੁਸ਼ੀ ਆ ਇਹ ਜੋ ਬਖਸ਼ ਹੈ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਜੋ ਇਹਨਾਂ ਨਾਲ ਮੇਲ ਮਿਲਾਪ ਔਰ ਨਾ ਇਹ ਮੈਨੂੰ ਜਾਣਦੇ ਸੀ ਨਾ ਮੈਂ ਇਹਨਾਂ ਨੂੰ ਜਾਣਦਾ ਸਾਂ ਇਹ ਸਭ ਬਖਸ਼ਿਸ਼ ਸਤਿਕਾਰ ਜੋ ਧੰਨ ਸਿੰਘ ਨਾਨਕ ਸਾਹਿਬ ਦਰੇਰਾ ਹੋਏ ਮਹਾਂਪੁਰਸ਼ਾਂ ਦੀ ਬਾਬਾ ਸੁਖਦੇਵ ਸਿੰਘ ਜੋ ਹੁੰਦੀ ਹੈ ਉਹਨਾਂ ਦੀ ਬਖਸ਼ਿਸ਼ ਸਦਕਾ ਹੀ ਇਹ ਸਾਰਾ ਕਾਰਜ ਮੈਂ ਕਹਿੰਦਾ ਜੋ ਚੱਬੇ ਹੋ ਗਿਆ ਬਾਬਾ ਜੀ ਨੇ ਕਿਹਾ ਸੀ ਕਿ ਚੱਬੇ ਹਸਪਤਾਲ ਬਣਾਉਣਾ ਇੱਕ ਵੱਖਰੀ ਕਿਸਮ ਦਾ ਪਰ ਇਹਨਾਂ ਨੇ ਕਿਹਾ ਕਿ ਹਸਪਤਾਲ ਵੱਖਰੀ ਕਿਸਮ ਹੈ ਹੀ ਕਨੇਡਾ ਦੇ ਵਿੱਚ ਜਿਸ ਤਰ੍ਹਾਂ ਦੇ ਹਸਪਤਾਲ ਆ ਉਸੇ ਤਰ੍ਹਾਂ ਦਾ ਚੱਬੇ ਲਿਆ ਕੇ ਬਣਾਉਣਾ ਅਤੇ ਮੈਂ ਇੱਕ ਰਾਤ ਹੀ ਇਹਨਾਂ ਨਾਲ ਗੱਲ ਕਰ ਰਿਹਾ ਸਾਂ ਕਿ ਇਹ ਮਹਾਂਪੁਰਸ਼ਾਂ ਦਾ ਵਚਨ ਕਰ ਰਿਹਾ ਪੂਰਨ ਹੋ ਰਿਹਾ ਹੈ ਕਿ ਵੱਖਰੀ ਕਿਸਮ ਦਾ ਹਸਪਤਾਲ ਤੁਸੀਂ ਆਪਣੇ ਬਣਾ ਦੇਣਾ ਇੱਥੇ ਔਰ ਉਹੋ ਜਿਹਾ ਹਸਪਤਾਲ ਬਿਲਡਿੰਗ ਕੋਈ ਬਣੀ ਨਹੀਂ ਹੁੰਦੀ ਸੋ ਬਹੁਤ ਚੰਗਾ ਵਧੀਆ ਕੰਮ ਕਰ ਰਹੇ ਨੇ ਨੇਕ ਕੰਮ ਕਰ ਰਹੇ ਜੋ ਕਿ ਇਹਨਾਂ ਨੇ ਆਪਣੀ ਨੂੰ ਮੈਂ ਤਾਂ ਇਹੀ ਸਮਝਾਂ ਕਿ ਆਪਣੇ ਹਿੱਤ ਨੂੰ ਅੱਗੇ ਨਹੀਂ ਰੱਖਿਆ ਪਬਲਿਕ ਦੇ ਹਿੱਤ ਨੂੰ ਅੱਗੇ ਰੱਖਿਆ ਹੈ ਹਰੇਕ ਆਦਮੀ ਮੈਂ ਵੀ ਆਪਣੀ ਹਿੱਤ ਦੀ ਆਪਣੇ ਪਰਿਵਾਰ ਦੀ ਗੱਲ ਕਰਦਾ ਆਦਮੀ ਜਿਹੜਾ ਹੈ ਜਨਮ ਤੋਂ ਲੈ ਕੇ ਮਰਨ ਤੱਕ ਆਪਣਾ ਹਿੱਤ ਰੱਖਦਾ ਹੈ ਆਪਣੇ ਪਰਿਵਾਰ ਦਾ ਸੋਚਦਾ ਹੈ ਲੇਕਿਨ ਇਹ ਲੋਕ ਭਲਾਈ ਦਾ ਸੋਚਦੇ ਨੇ ਸਧਾਰਨ ਮਨੁੱਖ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਇਹੋ ਜਿਹੀਆਂ ਰੂਹਾਂ ਉਹ ਕੁਦਰਤੀ ਜੋ ਸ਼ਕਤੀ ਇਹਨਾਂ ਦੇ ਵਿੱਚ ਪ੍ਰਵੇਸ਼ ਹੈ ਪਿੱਛੇ ਚੱਲ ਰਹੀ ਹੈ ਜੋ ਉਹਨਾਂ ਦਾ ਹੱਥ ਹੈ ਇਹਨਾਂ ਦੇ ਪਿੱਛੇ ਔਰ ਇੰਨੀ ਉਤਸ਼ਾਹ ਨਾਲ ਖੁਸ਼ੀ ਨਾਲ ਕੰਮ ਕਰ ਰਹੇ ਨੇ ਇਹ ਸਭ ਉਹ ਬਖਸ਼ਿਸ਼ ਹੈ ਪਰਮਾਤਮਾ ਦੀ ਪਰਮਾਤਮਾ ਇਹਨਾਂ ਦੀ ਗੱਡੀ ਉਮਰ ਕਰੇ ਔਰ ਇਸੇ ਤਰ੍ਹਾਂ ਹੀ ਇਹ ਕੰਮ ਕਰਦੇ ਰਹਿਣ ਇਹਨਾਂ ਨੂੰ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੜੀ ਮਿਹਰਬਾਨੀ ਮੈਂ ਸਾਹਿਬ ਮਿਹਰਾ ਜੀ ਇਹਨਾਂ ਨੇ ਵੀ ਸਾਨੂੰ ਕਾਫੀ ਸਹਿਯੋਗ ਦਿੱਤਾ ਹੈਗਾ ਇਹਨਾਂ ਨੇ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਇਹ ਸਾਡੇ ਮਤਲਬ ਸਪੋਰਟਡ ਹੈਗੇ ਆ ਤੁਹਾਨੂੰ ਮੇਰੀ ਮੀਟਿੰਗ ਮੈਂ ਚਾਹਾਂਗਾ ਕਿ ਇਹਨਾਂ ਦੇ ਵੀ ਗਿਆਨ ਜੁੜਨੇ ਚਾਹੀਏ ਅਤੇ ਇਹ ਕੀ ਸੋਚਿਆ
ਪ੍ਰੋਜੈਕਟ ਬਾਰੇ ਜਾਂ ਲੋਕ ਕੈਂਪ ਲਗਾ ਰਹੇ ਹਨ ਜਾਂ ਜੋ ਲਗਾਏ ਹਨ ਜੋ ਕੈਨੇਡਾ ਵਿੱਚ ਵੀ ਦੇਖ ਕੇ ਆਏ ਹਨ ਉਹਨਾਂ ਦਾ ਕੀ ਵਿਚਾਰ ਹੈ। ਮੈਂ ਗੱਲ ਕਹਿਣਾ ਚਾਹਾਂਗਾ ਕਿ ਮੈਂ ਇੱਕ ਇੰਟਰਨੈਸ਼ਨਲ ਔਰਗਨਾਈਜੇਸ਼ਨ ਰੋਟਰੀ ਇੰਟਰਨੈਸ਼ਨਲ ਹੈਗੀ ਆ ਜਿਹਦੇ ਨਾਲ ਮੈਂ ਪਿਛਲੇ 22 ਸਾਲਾਂ ਤੋਂ ਜੁੜਿਆ ਅਤੇ ਕਿਸੇ ਵੇਲੇ ਮੈਂ ਸੋਚਦਾ ਕਿ ਪਿਛਲੇ 2-3 ਸਾਲ ਤੋਂ ਲਗਭਗ ਇੰਨਾ ਹੀ ਟਾਈਮ ਹੋਇਆ ਕਿ ਮੈਂ ਕੈਨੇਡਾ ਇਨਸਾਈਟ ਦੇ ਨਾਲ ਜੁੜਿਆ। ਉਹ ਔਰਗਨਾਈਜੇਸ਼ਨ ਨਾਲ ਰੋਟਰੀ ਨਾਲ ਮੈਂ ਪਿਛਲੇ 22 ਸਾਲ ਤੋਂ ਜੁੜਿਆ ਅਤੇ ਮੈਨੂੰ ਪਿਛਲੀ ਗੱਲਾਂ ਯਾਦ ਆ ਜਾਂਦੀਆਂ ਕਿ ਜਿਹੜੇ ਸਾਡੇ ਰੋਟਰੀ ਦੇ ਫਾਊਂਡਰ ਬਹੁਤ ਇਹਦੇ ਸਪੈਲੋ ਹੁੰਦੇ ਸੀ ਉਹਨਾਂ ਦਾ ਨਾਂ ਅੱਜ ਵੀ ਦੁਨੀਆ ਯਾਦ ਕਰਦੀ ਹੈ। 100 ਸਾਲ ਹੋ ਚੁੱਕੇ ਉਸ ਔਰਗਨਾਈਜੇਸ਼ਨ ਨੂੰ ਬਣਿਆ ਅਤੇ ਜੁੱਗਲ ਸਾਹਿਬ ਔਰ ਇੱਕ ਉਹ ਪਾਲ ਹੈਰਿਸ ਦੀ ਸ਼ਖਸੀਅਤ ਜਿਹੜੀ ਹੈ ਮੈਨੂੰ ਕਿਸੇ ਵੇਲੇ ਸੋਚਣਾ ਬੈਠੇ ਬੈਠੇ ਕਿ ਮੈਨੂੰ ਉਹ ਜਿਹੀ ਲੱਗਦੀ ਹੈ ਕਿ ਸੇਮ ਕਿ ਜਿੰਨੇ ਇੱਕ ਉਸ ਬੰਦੇ ਨੇ ਵੀ 4 ਮੈਂਬਰਾਂ ਦੇ ਨਾਲ ਰੋਟਰੀ ਔਰਗਨਾਈਜੇਸ਼ਨ ਚਾਲੂ ਕੀਤੀ ਸੀ ਅਤੇ ਅੱਜ ਮਿਲੀਅਨ ਤਾਦਾਦ ਦੇ ਵਿੱਚ ਉਹ ਮੈਂਬਰ ਹੋ ਚੁੱਕੇ ਨੇ। ਉਹ ਬੰਦੇ ਨੇ ਮੰਦੇ ਹੀ ਆ ਨਹੀਂ ਸੀ ਉਹ ਆਪਣੇ ਮਿਸ਼ਨ 'ਚ ਕਾਮਯਾਬ ਰਿਹਾ। ਉਹੋ ਜਿਹੀ ਮੈਨੂੰ ਉਹੋ ਹੀ ਜਜ਼ਬਾ ਉਹੀ ਜਨੂਨ ਜਿਹੜਾ ਉਹ ਮੈਂ ਇਸ ਉਮਰ ਦੇ ਵਿੱਚ ਵੀ ਜੁੱਗਲ ਸਾਹਿਬ ਜੀ ਨੂੰ ਦੇਖਦਾ ਹਾਂ। ਮੈਨੂੰ ਲੱਗਦਾ ਕਿ ਜਿਹੜਾ ਆਪਣਾ ਹੈ ਮਕਸਦ ਲੈ ਕੇ ਚੱਲੇ ਨੇ ਇਹ ਲੜੀਵਾਰ ਜਿਹੜਾ ਕਾਰਿਆਕ੍ਰਮ ਜਿਹੜਾ ਇਹਨਾਂ ਨੇ ਰੱਖਿਆ ਆਈ ਓਪਰੇਸ਼ਨ ਦਾ ਇਹ ਬੜਾ ਹੀ ਸਰਾਹਨੀ ਹੈ ਔਰ ਮੈਂ ਦੇਖ ਰਿਹਾ ਕਿ ਵੀ 43-43 ਹਜ਼ਾਰ ਤੋਂ ਉੱਤੇ ਓਪਰੇਸ਼ਨ ਹੋ ਚੁੱਕੇ ਨੇ ਔਰ ਸਾਰੀ ਦੁਨੀਆ ਦੇ ਵਿੱਚ ਅਲੱਗ ਅਲੱਗ ਕੋਨਿਆਂ ਦੇ ਵਿੱਚ ਇੰਡੀਆ 'ਚ ਖਾਸ ਕਰ ਇਹ ਲਾ ਰਹੇ ਨੇ ਕੈਂਪ ਔਰ ਕਾਮਯਾਬ ਹੋ ਰਹੇ ਨੇ ਔਰ ਇਹਨਾਂ ਦੇ ਨਾਲ ਜਿਹੜੀ ਜਿਸ ਤਰ੍ਹਾਂ ਮੈਂ ਰੋਟਰੀ ਦੀ ਗੱਲ ਕੀਤੀ ਆ ਉਸੇ ਤਰ੍ਹਾਂ ਹੀ ਮੈਂਬਰ ਜਿਸ ਤਰ੍ਹਾਂ ਹੁਣੇ ਸਰਪੰਚ ਸਾਹਿਬ ਨੇ ਦੱਸਿਆ ਕਿ ਵੀ ਮੈਂ ਇਹਨਾਂ ਦੀ ਸ਼ਕਲ ਵੀ ਨਹੀਂ ਜਾਣਦਾ ਸਾਂ ਤੂੰ ਬੈਠੇ ਹੋਏ ਸੀ ਕਿ ਉੱਥੇ ਹੀ ਗੱਲਬਾਤ ਹੋ ਗਈ ਤੁਹਾਡਾ ਉਹਦਾ ਪ੍ਰੋਜੈਕਟ ਵੀ ਜਿਹੜਾ ਸਿਰੇ ਲੰਘ ਗਿਆ ਉਹ ਅਤੇ ਉਸੇ ਤਰ੍ਹਾਂ ਹੀ ਜਿਸ ਹੋਰ ਦੁਨੀਆ 'ਚ ਜਾਂ ਹੋਰ ਦੇਸ਼ਾਂ ਦੇ ਨਾਲ ਲੋਕ ਹੁਣ ਇਹਨਾਂ ਨਾਲ ਜੁੜੇ ਜਾ ਰਹੇ ਨੇ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਤੇ ਕੈਨੇਡੀਅਨ ਆਈ ਸਾਈਡ ਗਰੁੱਪ ਨੇ ਜਿਹੜਾ ਨਾਲ ਰੱਖਿਆ ਇਹਨਾਂ ਨੇ ਇਹ ਵੀ ਦੁਨੀਆ ਦੇ ਇੱਕ ਪਤੇ ਜਿਹੜੀ ਹੈ ਕਰੇਗੀ ਔਰ ਜਿਹੜਾ ਇਹਨਾਂ ਦਾ ਮਕਸਦ ਹੈ ਅੱਖਾਂ ਦਾ ਔਰ ਸੰਸਾਰ ਨੂੰ ਚੰਨ ਮੰਨੀਏ ਇਹ ਜਿਹੜਾ ਇਹਨਾਂ ਨੇ ਮਿਸ਼ਨ ਰੱਖਿਆ ਹੈ ਅੱਖਾਂ ਦੇ ਆਪਰੇਸ਼ਨ ਦਾ ਲੋਕਾਂ ਨੂੰ ਚੰਨ ਮੰਨਣ ਦਾ ਇਹ ਬੜਾ ਅੱਛਾ ਹੀ ਜਿਹੜਾ ਪਰਮਾਤਮਾ ਇਹਨਾਂ ਨੂੰ ਕਾਮਯਾਬੀ ਦੇਵੇ ਔਰ ਦੂਸਰਾ ਜਿਹੜਾ ਸਭ ਤੋਂ ਜਿਹੜਾ ਹੋਰ ਜਿਹੜਾ ਸਾਡਾ ਅੱਜ ਦੀ ਡੇਟ ਜਿਹੜਾ ਮੇਨ ਜਿਹੜਾ ਮਕਸਦ ਹੈ ਮੇਨ ਜਿਹੜਾ ਮੁੱਦਾ ਅਸੀਂ ਰੱਖਿਆ ਜਿਹੜਾ ਮਕਸਦ ਚੰਬੇ ਪਿੰਡ ਵਿੱਚ ਅਸੀਂ ਜਿਹੜਾ ਹਸਪਤਾਲ ਬਣਾਉਣ ਜਾ ਰਹੇ ਹਾਂ ਔਰ ਉਹ ਜਿਸ ਕਿ ਸਰਪੰਚ ਸਾਹਿਬ ਸਾਨੂੰ ਦੱਸ ਗਏ ਤੁਹਾਨੂੰ ਮੈਂ ਸਾਰਿਆਂ ਉਹ ਹਸਪਤਾਲ ਲਈ ਅਸੀਂ ਹੁਣ ਜੀ ਜਾਨ ਲਾਉਣਾ ਅਤੇ ਸਾਡਾ ਇੱਕੋ ਹੀ ਮਕਸਦ ਜਿਹੜਾ ਮੇਨ ਪਹਿਲਾ ਹੈ ਕਿ ਅਸੀਂ ਉਹਨੂੰ ਜਿਹੜਾ ਸਿਰੇ ਚਲਾ ਲਈਏ ਅਤੇ ਜਾਂ ਤਾਂ ਕਿ ਵੀ ਅਨੂਪ ਸਿੰਘ ਹੋਣਾ ਦਾ ਸੁਪਨਾ ਔਰ ਕੈਨੇਡੀਅਨ ਆਈ ਸਾਈਡ ਦਾ ਸੁਪਨਾ ਔਰ ਸਾਡੇ ਸਾਰੇ ਜਿਹੜੇ ਸੱਜਣ ਜਿਹੜੇ ਇਸ ਐਸੋਸੀਏਸ਼ਨ ਦਾ ਅਧਿਕਾਰ ਸਾਹਿਬ ਵੀ ਉੱਥੋਂ ਆਏ ਨੇ ਇਹ ਜਿਹੜਾ ਸਾਡਾ ਸੁਪਨਾ ਜਿਹੜਾ ਮਿਸ਼ਨ ਆ ਉਹ ਮਲਟੀ ਸਪੈਸ਼ਲਿਸਟੀ ਹੋਸਪਿਟਲ ਜਿਹੜਾ ਅਸੀਂ ਜਿਹੜਾ ਅੰਮ੍ਰਿਤਸਰ ਲੈ ਕੇ ਪਹੁੰਚਣਾ ਚਾਹੁੰਦੇ ਹਾਂ ਜਲਦ ਤੋਂ ਜਲਦ। ਤੁਹਾਡਾ ਕੀ ਕਿਹਾ ਹੈ ਜਿਹੜੇ ਅਸੀਂ ਕੈਂਪ ਕੈਨੇਡਾ ਵਿੱਚ ਨੌਲੇਜ ਦੇਖ ਆਏ ਹੋ ਤੁਹਾਡਾ ਕੀ ਆਬਜ਼ਰਵੇਸ਼ਨ ਹੈ? ਦੇਖੋ ਜੀ ਜਿਹੜੇ ਕੈਂਪ ਕੈਨੇਡਾ 'ਚ ਲੱਗ ਰਹੇ ਨੇ ਆਬਜ਼ਰਵੇਸ਼ਨ ਤੁਸੀਂ ਦੇਖੋ ਜੀ ਇੰਡੀਆ ਦੇ ਵਿੱਚ ਦੇਖੋ ਲੋਡ ਬਹੁਤ ਜ਼ਿਆਦਾ ਇੱਥੇ ਦੇ ਬੰਦੇ ਜਦੋਂ ਕੈਂਪ ਲਾਈਦਾ ਇੱਥੇ ਦਾ ਤਾਂ ਮੈਨੂੰ ਐਕਸਪੀਰੀਅੰਸ ਕੋਈ ਸਮਝ ਨਹੀਂ ਪਿਆ ਸ਼ਾਇਦ ਠੰਡ ਕਰਕੇ ਲੇਟ ਬੰਦੇ ਉੱਥੇ ਆਪ ਲੇਕਿਨ ਇਸ ਵਾਰ ਜਿਸ ਤਰ੍ਹਾਂ ਸਰਪੰਚ ਸਾਹਿਬ ਬੈਠੇ ਨਾਇਬ ਸਿੰਘ ਸਾਹਮਣੇ ਅਸੀਂ ਜਿਹੜਾ ਅੰਮ੍ਰਿਤਸਰ ਜਿਹੜਾ ਚੱਬੇ ਕੱਲ੍ਹ ਸਾਡਾ ਐਤਵਾਰ ਜਿਹੜਾ 5ਵਾਂ ਕੈਂਪ ਲੱਗਾ ਉੱਥੇ ਅਸੀਂ ਆਲਰੇਡੀ 600-500 ਆਪਰੇਸ਼ਨ ਕਰਾ ਚੁੱਕੇ ਹਾਂ ਪਹਿਲੇ ਉੱਥੇ ਇਹ ਹਾਲ ਹੁੰਦਾ ਕਿ ਵੀ ਜੇ ਸਵੇਰੇ ਅਸੀਂ 9 ਵਜੇ ਟਾਈਮ ਰੱਖਿਆ ਹੁੰਦਾ ਅਤੇ 8 ਵਜੇ ਦਿੱਤਾ ਸਾਨੂੰ ਪਤਾ ਹੁੰਦਾ ਕਿੱਥੋਂ ਕਿੱਥੋਂ ਆਉਂਦੀ ਹੈ ਇਸ਼ਤਿਹਾਰ ਵੱਡੇ ਹੁੰਦੇ ਨੇ ਅਤੇ ਲੈਣਾ ਲੱਗ ਜਾਂਦੀ ਹੈ ਅਤੇ ਉੱਥੇ ਅਸੀਂ ਬੜਾ ਇੰਨਾ ਕੁ ਲੋਕਾਂ 'ਚ ਉਤਸ਼ਾਹ ਦੇਖੀ ਦਾ ਉਤਸ਼ਾਹ ਕੀ ਵਿਚਾਰੇ ਜਿਹੜੇ ਗਰੀਬ ਆਦਮੀ ਮਾਤਰ ਆਦਮੀ ਜਿਹੜੇ ਨਹੀਂ ਪੈਸੇ ਕਰ ਸਕਦੇ ਉਹ ਸਵੇਰ ਤੋਂ ਲੈਣ 'ਤੇ ਲੱਗ ਜਾਂਦੇ ਨੇ ਅਤੇ ਸ਼ਾਮੀ 5 ਵਜੇ ਜਾਂਦੇ ਨੇ ਅਤੇ ਅਸੀਂ ਉਹਨਾਂ ਦਾ ਚੈੱਕਅਪ ਕਰਕੇ 700-800 ਬੰਦਿਆਂ 'ਚ ਜਿਹੜਾ 100-150 ਬੰਦਾ ਆਪਰੇਸ਼ਨ ਵਾਲਾ ਹੁੰਦਾ ਅਸੀਂ ਉਹ 2 ਦਿਨਾਂ 'ਚ ਬਾਅਦ 'ਚ ਉਹਨਾਂ ਦੇ ਆਪਰੇਸ਼ਨ ਕਰ ਲਏ। ਲਈ ਗੱਲ ਕੈਨੇਡਾ ਦੀ ਉੱਥੇ ਮੈਂ ਜਿਹੜਾ ਕੈਂਪਾਂ ਦੇ ਅਟੈਂਡ ਕੀਤੇ ਆ ਉੱਥੋਂ ਮੈਂ ਇੱਥੇ ਆਪਣੇ ਦੇਖਿਆ ਕਿ ਉੱਥੇ ਪੈਸੇ ਇੱਥੇ ਪੈਸੇ ਭਾਵੇਂ ਘੱਟ ਲੱਗਦੇ ਨੇ ਲੇਕਿਨ ਜਨਤਾ ਉਹ ਹੁੰਦੇ ਨਹੀਂ ਉੱਥੇ ਪੈਸਾ ਬੜਾ ਲੱਗਦਾ ਉੱਥੇ ਵੀ ਕੈਂਪ ਦੇ ਵਿੱਚ ਸਾਡੇ ਵਰਗੇ ਬੰਦੇ ਵੀ ਪਹੁੰਚੇ ਹੁੰਦੇ ਨੇ ਘਰ ਟੈਸਟ ਕਰਾਉਣ ਕਈ ਮੈਂ ਬੰਦੇ ਦੇਖੇ ਜਿਹੜੇ ਮੈਨੂੰ ਉੱਥੇ ਬਾਜ਼ਾਰਾਂ 'ਚ ਮਿਲੇ ਸੀ ਜਿਹੜੇ ਨਾਲ ਮੇਰੇ ਕਾਰੋਬਾਰੀ ਰਿਲੇਸ਼ਨ ਵੀ ਸੀ ਉੱਥੇ ਕੈਂਪ 'ਚ ਵੀ ਅਜੇਕੀ ਉਹਨਾਂ ਵਾਸਤੇ ਕੋਈ $100-150 ਦੀ ਕੋਈ ਗੱਲ ਨਹੀਂ ਹੁੰਦੀ ਖਰਚੇ ਵਾਸਤੇ ਸਾਹਿਬ ਮੈਂ ਤੁਹਾਨੂੰ ਸ਼ਾਇਦ ਮੈਂ ਉੱਥੇ ਇਹ ਨਹੀਂ ਕੀਤੀ
ਕਿ ਉੱਥੇ ਮਤਲਬ ਸਾਡੇ ਵਰਗੇ ਬੰਦੇ ਵੀ ਤੁਰੇ ਹੁੰਦੇ ਕੈਂਪ 'ਚ, ਕਿਉਂਕਿ ਜੇ 75 ਡਾਲਰ ਬੰਦੇ ਆ ਅਤੇ ਉਹ ਜਿਹੜੇ ਆ ਉਹ ਜਾਣ ਦਿੱਤੇ ਜਾਣ। ਔਰ ਜਿਹੜੀ ਜ਼ਿਆਦਾ ਮੇਨ ਚੀਜ਼ ਦੇਖੀ ਸੀ ਉੱਥੇ ਅੱਜ ਜੁੱਬਲ ਸਾਹਿਬ ਨੇ ਉਹ ਕੀਤੀ ਹੈ ਕਿ ਉੱਥੇ ਜਦੋਂ ਕੈਂਪ ਲੱਗਦੇ ਨਾ ਜੁੱਬਲ ਸਾਹਿਬ ਦਾ ਸਾਰਾ ਪਰਿਵਾਰ, ਅੱਜ ਮੈਂ ਦੇਖਿਆ ਉਹ ਚੀਜ਼ ਕਿ ਅਸੀਂ ਪਰਿਵਾਰ ਲੋਕ ਇੱਥੇ ਬੈਠੇ ਹਾਂ ਜੋ ਮੈਂ ਉੱਥੇ ਅਟੈਂਡ ਕੀਤਾ ਸੀ, ਤੁਸੀਂ ਜੁੱਬਲ ਇਹਨਾਂ ਦੀਆਂ ਬੇਟੀਆਂ ਦਮਾਦ ਉਹਨਾਂ ਦੇ ਬੱਚੇ ਉਹ ਸਾ ਕੈਂਪ ਨਹੀਂ ਉਹ ਇਹ ਮਤਲਬ ਇਹਨਾਂ ਦੀ ਸੇਵਾ ਸਾਡੇ 'ਚ ਅਜੇ ਨਹੀਂ ਆ ਸਕਦੀ। ਮੈਂ ਖੁੱਲ੍ਹ ਕੇ ਕਹਿੰਦਾ ਕਿ ਸਿੱਖਣਾ ਪਵੇਗਾ ਨਾ ਉਹਨਾਂ ਨੂੰ, ਇਹ ਜਿਹੜੀ ਸੇਵਾ ਕਰਦੇ ਨੇ ਕਿ ਦਿਲੋਂ ਕਰਦੇ ਉੱਥੇ ਇਹਨਾਂ ਨੇ ਦੇਖੇ ਕਿ ਸਾਰਾ ਫੈਮਿਲੀ। ਮੈਂ ਤਾਂ ਉੱਠ ਕੇ ਵਿੱਚੋਂ 2 ਵਜੇ ਫਿਰ ਆ ਗਿਆ ਤਾਂ ਉਹ, ਲੇਕਿਨ ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਸ਼ਾਮ ਨੂੰ ਮਤਲਬ ਸਾਰੇ ਪਰਿਵਾਰ ਦੇ ਨਾਲ ਸਾਰਾ ਪੂਰਾ ਆਪਣਾ ਸਮਝਦੇ ਨੇ, ਫਰਜ਼ ਸਮਝਦੇ ਨੇ। ਇਹ ਮੈਂ ਉੱਥੋਂ ਦੇ ਕੈਂਪ ਦੀ ਅਬਜ਼ਰਵੇਸ਼ਨ ਦੇਖੀ ਹੈ ਅਤੇ ਇੱਥੋਂ ਦੀ ਦੇਖੀ ਹੈ, ਇਹ ਥੋੜ੍ਹਾ ਜਿਹਾ ਬਾਰੇ ਵਿੱਚ ਬਹੁਤ ਜ਼ਿਆਦਾ ਪਹਿਲੇ ਸੁਣਿਆ ਔਰ ਸੁਣ ਚੁੱਕਾ, ਲੇਕਿਨ ਮੈਂ ਸਰਦਾਰ ਸਾਹਿਬ ਦੇ ਦਰਸ਼ਨ ਬਿਲਕੁਲ ਹੀ ਨਹੀਂ ਕੀਤੇ ਸਨ। ਸਰਦਾਰ ਬਹਾਦਰ, ਸਰਦਾਰ ਅਰਜਨ ਸਿੰਘ, ਸਰਦਾਰ ਜੀ ਜੋ ਹਨ ਇਹਨਾਂ ਦੇ ਅਥਾਹ ਮਿਹਨਤ ਦਾ ਸਦਕਾ ਹੈ ਜੋ ਕਿ ਇਹ ਕੈਂਪ ਜੋ ਗਿੱਦੜਬਾਹਾ ਵਿੱਚ ਫਰੀ ਆਈਸਾਈਟ ਟੈਸਟਿੰਗ ਦਾ ਜੋ ਇਹਨਾਂ ਨੇ ਕੈਂਪ ਲਗਾਇਆ ਹੈ, ਇਹਨਾਂ ਨੇ ਬਹੁਤ ਅਸਾਰ ਜੀਵਨ ਦਾ ਇਹ ਸਦਕਾ ਹੈ। ਇਹਨਾਂ ਨੇ ਆਪਣੇ ਜੀਵਨ ਨੂੰ ਜਨਤਾ ਦੀ ਲੋਕ ਭਲਾਈ ਵਾਸਤੇ ਇਹਨਾਂ ਨੇ ਜੋ ਆਪਣਾ ਜੀਵਨ ਅਰਪਣ ਕੀਤਾ ਹੈ ਇਹ ਕਾਬਲੇ ਤਾਰੀਫ ਹੈ। ਇਤਨਾ ਕੋਈ ਨਹੀਂ ਕਰ ਸਕਦਾ ਕਿ ਆਪਣੇ ਪਰਿਵਾਰ ਵਿੱਚੋਂ ਨਿਕਲ ਕੇ ਇੰਨੀ ਮਹਿੰਗਾਈ ਦੇ ਵਿੱਚ ਇੰਨੇ ਜ਼ਰੂਰਤਾਂ ਇਨਸਾਨ ਦੀਆਂ ਵੱਧ ਚੁੱਕੀਆਂ ਹਨ, ਲੇਕਿਨ ਫਿਰ ਵੀ ਇਹ ਆਪਣਾ ਜੋ ਟਾਈਮ ਹੈ ਉਹ ਇਸੇ ਹੀ ਕੰਮ ਦੇ ਉੱਤੇ ਇਹਨਾਂ ਨੇ ਲਗਾਇਆ ਹੈ। ਮੈਂ ਕਿਉਂਕਿ ਗਿੱਦੜਬਾਹਾ ਆਇਆ ਹਾਂ ਇਸ ਕੈਂਪ ਨੂੰ ਦੇਖਣ ਵਾਸਤੇ ਔਰ ਜਦ ਤੱਕ ਮੈਂ ਦੇਖ ਰਿਹਾ ਹਾਂ ਇਹਨਾਂ ਦੀ ਅਥਾਹ ਮਿਹਨਤ ਰਾਤ ਦਿਨ ਇਹਨਾਂ ਨੇ ਕੀਤਾ ਹੋਇਆ ਹੈ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਆਏ ਸਾਡੇ ਇੱਥੇ, ਉਹਨਾਂ ਨੇ ਵੀ ਦੇਖ ਕਰਕੇ ਬੜੀ ਹੈਰਾਨੀ ਪ੍ਰਗਟ ਕੀਤੀ ਕਿ ਇਸਦੀ ਗੈਦਰਿੰਗ ਇਤਨਾ ਅੱਛਾ ਪ੍ਰੋਗਰਾਮ ਜੋ ਹੈ ਕੈਨੇਡਾ ਤੋਂ ਆ ਕਰਕੇ ਇੰਡੀਆ ਦੇ ਵਿੱਚ ਦੇਣਾ ਇੱਕ ਬੜੀ ਮਹਾਨ ਗੱਲ ਹੈ। ਇੰਡੀਆ ਦੇ ਵਿੱਚ ਰਹਿ ਕਰਕੇ ਅਸੀਂ ਲੋਕ ਇਸਦੀ ਸਰਦੀ ਦੇ ਵਿੱਚ ਬਿਸਤਰੇ ਨਹੀਂ ਛੱਡ ਸਕਦੇ, ਇਹ ਰਾਤੀ 2 ਵਜੇ ਉੱਠ ਉੱਠ ਕਰਕੇ ਜੋ ਹੈ ਆਪਣੇ ਲੋਕਾਂ ਦੇ ਤੱਕ ਜ਼ਿਆਦਾ ਤੋਂ ਜ਼ਿਆਦਾ ਮੈਸੇਜ ਪਹੁੰਚਾਉਣ ਵਾਸਤੇ ਜੋ ਹਨ ਪੋਸਟਰ ਵਗੈਰਾ ਮੈਂ ਇਹਨਾਂ ਨੂੰ ਲਗਾਉਂਦਿਆਂ ਆਪ ਦੇਖਿਆ ਹੈ। ਇਹਨਾਂ ਨੇ ਆਪਣੇ ਹੀ ਯੋਗਤਾ ਦੇ ਬਲ ਦੇ ਨਾਲ ਇਹਨਾਂ ਨੇ ਜੋ ਕੁਛ ਵੀ ਸਮਾਜ ਵਾਸਤੇ ਭਲਾਈ ਵਾਸਤੇ ਕਰ ਰਹੇ ਹਨ, ਅੱਖਾਂ ਦਾ ਦਾਨ ਜੋ ਹੈ ਕਰਨਾ ਇੱਕ ਮਹਾਨ ਕੰਮ ਹੈ। ਅਸੀਂ ਦੇਖਦੇ ਆਏ ਹਾਂ, ਅਸੀਂ ਸੁਣਦੇ ਵੀ ਆਏ ਹਾਂ ਕਿ ਜਗ੍ਹਾ ਜਗ੍ਹਾ 'ਤੇ ਇਸ਼ਤਿਹਾਰ ਲੱਗੇ ਹੁੰਦੇ ਹਨ, ਉਹਨਾਂ ਇਸ਼ਤਿਹਾਰਾਂ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਜੀ ਆਪਣੇ ਜੋ ਹੈ ਨੇਤਰ ਦਾਨ ਕਰੋ, ਲੇਕਿਨ ਨੇਤਰ ਦਾਨ ਕੋਈ ਕਰੇ ਜਾਂ ਨਾ ਕਰੇ ਇਹ ਬਾਅਦ ਦੀ ਗੱਲ ਹੈ। ਇਹ ਗੱਲ ਜੋ ਪ੍ਰਤੱਖ ਹੈ ਕਿ ਇਹ ਜੋ ਕੈਂਪ ਲਗਾ ਰਹੇ ਹਨ ਜਨਤਾ ਦੀ ਜੋ ਨਜ਼ਰਾਂ ਹਨ, ਲੋਕਾਂ ਦੀਆਂ ਜੋ ਨਜ਼ਰ ਕਮਜ਼ੋਰ ਹੈ ਜਿਨ੍ਹਾਂ ਦੀ ਕੋਈ ਦੇਖ ਨਹੀਂ ਸਕਦੇ ਉਹਨਾਂ ਨੂੰ ਦੁਬਾਰਾ ਦਵਾਈਆਂ ਦੇ ਕੇ ਐਨਕਾਂ ਦੇ ਕਰਕੇ ਉਹਨਾਂ ਨੂੰ ਮਤਲਬ ਮੁੜ ਕੇ ਦੁਨੀਆ ਦੀ ਰੋਸ਼ਨੀ ਦੇਣੀ ਬਹੁਤ ਵੱਡੀ ਗੱਲ ਹੈ। ਹਾਂਜੀ, ਔਰ ਇਹ ਆਪਰੇਸ਼ਨ ਵੀ ਇਹਨਾਂ ਨੇ ਮਤਲਬ ਜੋ ਹੈ ਉਹ ਇਹਨਾਂ ਨੇ ਅਰੇਂਜ ਕੀਤੇ ਹਨ, ਡਾਕਟਰ ਵਗੈਰਾ ਇਹਨਾਂ ਦੇ ਨਾਲ ਮਿਲੇ ਹੋਏ ਹਨ। ਮੈਂ ਇਹਨਾਂ ਦੇ ਅੱਗੇ ਰਿਕੁਐਸਟ ਕਰਾਂਗਾ ਇਹ ਸਭ ਕੁਝ ਦੇਖ ਕਰਕੇ ਕਿ ਸਾਨੂੰ ਵੀ ਇਹ ਕਦੀ ਆਪਣਾ ਸਹਿਯੋਗ ਦੇਣ ਔਰ ਅਸੀਂ ਇਸ ਤੋਂ ਵੀ ਵੱਧ ਕਰਕੇ ਦਿੱਲੀ ਦੇ ਵਿੱਚ ਇਹਨਾਂ ਲਈ ਜੋ ਹੈ ਅਸੀਂ ਇਹਨਾਂ ਲੋਕਾਂ ਤੋਂ ਵੀ ਸੀਖ ਲੈ ਕਰਕੇ ਲੋਕਾਂ ਦੀ ਭਲਾਈ ਦੇ ਵਾਸਤੇ ਕਈ ਭਲੇ ਹੀ ਕਰੀਏ। ਇਸ ਤਰ੍ਹਾਂ ਹੀ ਕਹਿੰਦਾ ਹੋਇਆ ਮੈਂ ਕਹਿਣਾ ਚਾਹੁੰਦਾ ਹਾਂ ਵਾਹਿਗੁਰੂ ਜੀ ਖਾਲਸਾ ਕਿਉਂਕਿ ਜੋ ਕੰਮ ਕਰ ਰਹੇ ਹੈ ਬਹੁਤ ਅੱਛਾ ਕੰਮ ਕਰ ਰਹੇ ਹੈ, ਬਾਕੀ ਤਾਂ ਤੁਸੀਂ ਸੁਣ ਚੁੱਕਿਆ ਵਾਹਿਗੁਰੂ ਜੀ।
ਅਰੇ ਜੀ ਥੋੜਾ ਸਾਈਡ ਉੱਪਰ ਦੀ ਸਾਈਡ ਆਣ ਹਾਂਜੀ ਕਿੰਨੀ ਉਮਰ ਹੈ ਜੀ ਹਾਂ ਉਮਰ 25 ਕਿੱਥੋਂ ਆਏ ਇੱਥੇ ਮੁੰਡਾ ਇਹਦੇ ਡੋਂਡੇ ਵਾਲਾ ਜੀ Free eye care. People who are very much in need of this, especially in a place like Kedarnath, and very backward. Here, this is the real boon to the poor people who are already in the community. Thank you very much. मैं थोड़ा बड़ा ही शुक्राना करता क्योंकि मैनू आने का गुरमेर सिंह समा मिलया एंड बड़ी गलत यह है सानू जिन्हू गोपाल मिले जो बड़ी अच्छे नेचर वाले बंदे है जो भी गुरमेर सिंह अनूप सिंह सेवा कर रहे हैं ना आज की अखा दी ऑपरेशन की यही तो कोई मैं तारीफ नहीं कर सकता परमात्मा ने बड़ा संभल बख्शिया गुरमेर सिंह चलता रहेगा प्रोग्राम बहुत सारा सानू भी टाइम मिलेगा कभी ना कभी डॉक्टर जे के गुप्ता एंड वी आर एसोसिएटेड विद डॉक्टर सेठी सिंस 1992-93 व्हेन ही इज डन आवर फर्स्ट कैंप व्हेन ही वाज इन रोटरी सो वुड यू प्लीज से फ्यू वर्ड्स अबाउट आवर एसोसिएशन एंड अबाउट दिस कैंप एंड हाउ वुड यू लाइक टू हेल्प अस इन द हॉस्पिटल दिस गिव्स मी अ ग्रेट फीलिंग टू बी एसोसिएटेड विद द Canadian Eyesight International since long, long time. I remember my days in Rotary when I was approached by Mr. Jubal to organize a camp in rural areas. And we did 4 camps in that year. And he even allowed us to put IOL in that time when IOL was absolutely new thing. So we hope that we will continue this partnership for all sides to come. All the best to Canadian. Thank you. And Dr. J.K. Gupta is the main surgeon for this camp. He is in charge of Mahavidyalaya Lai Hospital. That's another venue of the surgery. Oh, that's great. Could you say a few words about this camp and about the eye problem in this area? And how we can do it, how we can be associated together to help this good camp with the Yeah, I am the team. We have seen that in this area we are facing a lot of cataract problem and cataract surgery is needed in most of the cases and it is wonderful that the Canadian Eye Society is giving great contribution for this cause. Thank you very much. हम आशा करते हैं कि इस तरह के और कैंप लगते Thank you.
Amarjit.